ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ ਟੀਵੀ ਪੰਜਾਬ ਤੇ ਮੈਂ ਹਾਂ ਤੁਹਾਡੇ ਨਾਲ ਇੰਦਰਪ੍ਰੀਤ ਕੌਰ ਸੰਘੇੜਾ। ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਹੈਡਲਾਈਨਸ ਤੇ। ਬਰੈਂਪਟਨ ਦੀ ਸਟਰੀਟ ਦਾ ਨਾਮ ਹੋਵੇਗਾ ਸਿੱਧੂ ਮੂਸੇਵਾਲਾ। ਸਿੱਧੂ ਮੂਸੇਵਾਲਾ ਨੂੰ ਮਿਲਿਆ ਵੱਡਾ ਸਨਮਾਨ। 1 ਲੱਖ ਤੋਂ ਵੱਧ ਕਰਮਚਾਰੀ ਹੜਤਾਲ ਤੇ, ਯੂਨੀਅਨ ਨੇ ਰੱਖਿਆ ਆਪਣਾ ਪੱਖ। ਆਬਾਦੀ ਦੇ ਮਾਮਲੇ ਵਿੱਚ ਭਾਰਤ ਬਣਿਆ ਨੰਬਰ 1। ਭਾਰਤ ਨੇ ਆਬਾਦੀ ਦੇ ਮਾਮਲੇ ਵਿੱਚ ਚੀਨ ਨੂੰ ਛੱਡਿਆ ਪਿੱਛੇ। 1 ਲੱਖ ਤੋਂ ਵੱਧ ਕਰਮਚਾਰੀਆਂ ਦੀ ਹੜਤਾਲ ਤੇ ਟਰੂਡੋ ਦਾ ਬਿਆਨ। ਪਾਰਲੀਮੈਂਟ ਦੇ ਬਾਹਰ ਕੀਤੀ ਪੱਤਰਕਾਰਾਂ ਦੇ ਨਾਲ ਗੱਲਬਾਤ। ਬਰੈਂਪਟਨ ਦੀ ਇੱਕ ਸਟਰੀਟ ਦਾ ਨਾਮ ਸਿੱਧੂ ਮੂਸੇਵਾਲਾ ਹੋ ਸਕਦਾ ਹੈ। ਸਿਟੀ ਆਫ ਬਰੈਂਪਟਨ ਵੱਲੋਂ ਪਹਿਲਾਂ ਹੀ ਐਲਾਨ ਕੀਤਾ ਗਿਆ ਸੀ ਕਿ ਉਹਨਾਂ ਵੱਲੋਂ ਸਿੱਧੂ ਮੂਸੇਵਾਲਾ ਨੂੰ ਵਿਸ਼ੇਸ਼ ਸਨਮਾਨ ਦਿੱਤਾ ਜਾਵੇਗਾ। ਇਸ ਬਾਰੇ ਅਜੇ ਫੈਸਲਾ ਆਉਣਾ ਬਾਕੀ ਹੈ, ਪਰ ਚਰਚਾ ਹੋ ਰਹੀ ਹੈ ਕਿ ਜਲਦ ਹੀ ਬਰੈਂਪਟਨ ਦੇ ਸਟਰੀਟ ਦਾ ਨਾਮ ਸਿੱਧੂ ਮੂਸੇਵਾਲਾ ਰੱਖਿਆ ਜਾ ਸਕਦਾ ਹੈ। ਇਸ ਬਾਰੇ ਹੁਣ ਤੱਕ ਦੀ ਕੀ ਹੈ ਪੂਰੀ ਡਿਟੇਲ ਤੁਹਾਨੂੰ ਇਸ ਖਬਰ ਵਿੱਚ ਦੱਸਾਂਗੇ। ਸਿੱਧੂ ਮੂਸੇਵਾਲਾ ਨੂੰ ਕੈਨੇਡਾ ਵਿੱਚ ਇੱਕ ਵਿਸ਼ੇਸ਼ ਸਨਮਾਨ ਮਿਲਣ ਜਾ ਰਿਹਾ ਹੈ, ਜਿੱਥੇ ਜਲਦ ਹੀ ਉਹਨਾਂ ਦੀ ਨਾਮ ਦੇ ਉੱਪਰ ਇੱਕ ਸਟਰੀਟ ਹੋਵੇਗੀ। ਕੈਨੇਡਾ ਦੇ ਬਰੈਂਪਟਨ ਤੋਂ ਸਾਹਮਣੇ ਆਈ ਜਾਣਕਾਰੀ ਦੇ ਮੁਤਾਬਕ ਸਿੱਧੂ ਮੂਸੇਵਾਲਾ ਦੇ ਨਾਮ ਦੇ ਉੱਪਰ ਸਟਰੀਟ ਦਾ ਨਾਮ ਰੱਖਿਆ ਜਾ ਸਕਦਾ ਹੈ। ਦੱਸ ਦਈਏ ਕਿ ਸ਼ੁਭਦੀਪ ਸਿੰਘ ਸਿੱਧੂ ਜਾਣੀ ਕਿ ਸਿੱਧੂ ਮੂਸੇਵਾਲਾ ਦਾ ਕਤਲ ਮਈ 2022 ਦੌਰਾਨ ਕਰ ਦਿੱਤਾ ਗਿਆ, ਜਿੱਥੇ ਉਹਨਾਂ ਉੱਪਰ ਕਈ ਵਾਰ ਗੋਲੀਆਂ ਚਲਾਈਆਂ ਗਈਆਂ। ਜਿਸ ਦੌਰਾਨ ਉਹ ਆਪਣੇ ਵਾਹਨ ਦੇ ਵਿੱਚ ਮਾਨਸਾ ਡਿਸਟ੍ਰਿਕਟ ਵਿੱਚ ਸਫ਼ਰ ਕਰ ਰਹੇ ਸਨ ਤਾਂ ਉਹਨਾਂ ਉੱਪਰ ਹਮਲਾ ਹੋਇਆ। ਕਈ ਗੋਲੀਆਂ ਮਾਰ ਕੇ ਉਹਨਾਂ ਦਾ ਕਤਲ ਕਰ ਦਿੱਤਾ ਗਿਆ। ਅਜੇ ਤੱਕ ਸਿੱਧੂ ਮੂਸੇਵਾਲਾ ਦੇ ਕਾਤਲਾਂ ਨੂੰ ਨਹੀਂ ਫੜਿਆ ਗਿਆ। ਪਰਿਵਾਰ ਲਗਾਤਾਰ ਇਨਸਾਫ ਲਈ ਗੁਹਾਰ ਲਗਾ ਰਿਹਾ ਹੈ। ਦੱਸ ਦਈਏ ਕਿ ਸਿਟੀ ਆਫ ਬਰੈਂਪਟਨ ਵੱਲੋਂ ਪਹਿਲਾਂ ਹੀ ਐਲਾਨ ਕਰ ਦਿੱਤਾ ਗਿਆ ਸੀ ਕਿ ਉਹਨਾਂ ਵੱਲੋਂ ਸਿੱਧੂ ਮੂਸੇਵਾਲਾ ਨੂੰ ਵਿਸ਼ੇਸ਼ ਸਨਮਾਨ ਦਿੱਤਾ ਜਾਵੇਗਾ, ਜਿੱਥੇ ਉਹਨਾਂ ਨੇ ਮੈਮੋਰੀਅਲ ਦਾ ਜ਼ਿਕਰ ਕੀਤਾ ਸੀ। ਜੇਕਰ ਸਾਰੀਆਂ ਚੀਜ਼ਾਂ ਨੂੰ ਮਾਨਤਾ ਮਿਲ ਗਈ ਤਾਂ ਫਿਰ ਇੱਕ ਸਟਰੀਟ ਦਾ ਨਾਮ ਸਿੱਧੂ ਮੂਸੇਵਾਲਾ ਦੇ ਨਾਮ ਦੇ ਉੱਪਰ ਰੱਖਿਆ ਜਾਵੇਗਾ, ਜੋ ਕਿ ਬਰੈਂਪਟਨ ਦੇ ਵਿੱਚ ਹੈ। 1 ਲੱਖ ਤੋਂ ਵੱਧ ਅਧਿਕਾਰੀ ਇਸ ਸਮੇਂ ਹੜਤਾਲ ਦੇ ਉੱਪਰ ਨੇ, ਜਿਸ ਤੋਂ ਬਾਅਦ ਕੰਮਕਾਜ ਠੱਪ ਹੁੰਦਾ ਹੋਇਆ ਦਿਖਾਈ ਦੇ ਰਿਹਾ। ਇਸ ਬਾਰੇ ਜਿੱਥੇ ਫੈਡਰਲ ਮੰਤਰੀ ਦਾ ਗੱਲ ਕਰ ਹੀ ਰਹੇ ਨੇ, ਪਰ ਦੂਜੇ ਪਾਸੇ ਯੂਨੀਅਨ ਦਾ ਵੀ ਬਿਆਨ ਸਾਹਮਣੇ ਆਇਆ। 1 ਲੱਖ ਤੋਂ ਵੱਧ ਕਰਮਚਾਰੀਆਂ ਦੇ ਹੜਤਾਲ ਤੇ ਜਾਣ ਤੋਂ ਬਾਅਦ ਯੂਨੀਅਨ ਦਾ ਬਿਆਨ ਸਾਹਮਣੇ ਆਇਆ, ਜਿੱਥੇ ਉਹਨਾਂ ਵੱਲੋਂ ਇੱਕ ਵਾਰ ਫਿਰ ਤੋਂ ਆਪਣਾ ਪੱਖ ਰੱਖਿਆ ਗਿਆ ਹੈ। ਦੱਸ ਦਈਏ ਕਿ ਮੌਜੂਦਾ ਸਮੇਂ 1,55,500 ਤੋਂ ਵੱਧ ਫੈਡਰਲ ਪਬਲਿਕ ਸਰਵੈਂਟਸ ਹੜਤਾਲ ਉੱਪਰ ਗਏ ਨੇ। ਯੂਨੀਅਨ ਦਾ ਇਸ ਬਾਰੇ ਕਹਿਣਾ ਹੈ ਕਿ ਦੋਵੇਂ ਧਿਰਾਂ ਵਿੱਚ ਕਾਫੀ ਮਤਭੇਦ ਹੈ, ਪਰ ਗੱਲਬਾਤ ਅਜੇ ਵੀ ਜਾਰੀ ਹੈ। ਇਸ ਤੋਂ ਇਲਾਵਾ ਉਹਨਾਂ ਨੇ ਹੋਰ ਕੀ ਕੁਝ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ। So, as you know, we've been in bargaining for almost 2 years. Our issues at the bargaining table still have not been addressed by this employer. We set a deadline for 9 p.m. this evening, and I can tell you that we do not have a tentative agreement. The Public Service Alliance of Canada, 155,000 members, will be on strike as of 12:01 a.m. We are still here at the table. We will remain at the table. We will remain for as long as it takes during the strike. And we will remain on strike until the government addresses our key issues at the bargaining table. We will not discuss the issues that we're discussing at the table. How far away are the two sides from? We are still, a ways apart, but we're staying at the table because we're still hopeful, and our goal is still to get to a tentative agreement. That's why we're staying at the table, and we will remain at the table until we reach a tentative agreement, if the employer is prepared to stay at the table as well. Are there any compromises to be made on remote work? There's compromises to be made on all of our issues. That's what negotiations are all about. What's the mood among members? The members are pumped. The members, as I said last week, they spoke loudly, they spoke very clearly, and our members are prepared to fight for a good, decent, fair collective agreement. ਆਬਾਦੀ ਦੇ ਮਾਮਲੇ ਦੇ ਵਿੱਚ ਭਾਰਤ ਨੇ ਚੀਨ ਨੂੰ ਪਿੱਛੇ ਛੱਡ ਦਿੱਤਾ ਹੈ, ਜਿੱਥੇ ਆਬਾਦੀ ਦੇ ਮਾਮਲੇ ਵਿੱਚ ਭਾਰਤ ਹੁਣ ਨੰਬਰ 1 ਬਣ ਗਿਆ। ਹਾਲ ਹੀ ਦੇ ਵਿੱਚ ਜੋ ਆંકੜੇ ਸਾਹਮਣੇ ਆਏ ਨੇ, ਉਹਨਾਂ ਤੋਂ ਪਤਾ ਚੱਲਦਾ ਹੈ ਕਿ ਭਾਰਤ ਦੇ ਵਿੱਚ ਆਬਾਦੀ ਚੀਨ ਦੇ ਮੁਕਾਬਲੇ ਹੁਣ ਕਾਫੀ ਜ਼ਿਆਦਾ ਹੋਣ ਵਾਲੀ ਹੈ। ਪਹਿਲਾਂ ਚੀਨ ਆਬਾਦੀ ਦੇ ਮਾਮਲੇ ਦੇ ਵਿੱਚ ਪਹਿਲੇ ਸਥਾਨ ਦੇ ਉੱਪਰ ਸੀ ਤੇ ਹੁਣ ਭਾਰਤ ਇਹ ਨੰਬਰ ਲੈਂਦਾ ਹੋਇਆ ਦਿਖਾਈ ਦੇ ਰਿਹਾ ਹੈ। ਆਬਾਦੀ ਦੇ ਮਾਮਲੇ ਵਿੱਚ ਭਾਰਤ ਨੇ ਚੀਨ ਨੂੰ ਪਿੱਛੇ ਛੱਡ ਦਿੱਤਾ ਤੇ ਹੁਣ ਭਾਰਤ ਪਹਿਲੇ ਸਥਾਨ ਦੇ ਉੱਪਰ ਆ ਗਿਆ। ਜੀ ਹਾਂ, ਭਾਰਤ ਇਸ ਸਾਲ ਚੀਨ ਨੂੰ ਪਛਾੜ ਕੇ ਸਭ ਤੋਂ ਵੱਧ ਆਬਾਦੀ ਵਾਲਾ ਦੇਸ਼ ਬਣ ਰਿਹਾ ਹੈ। ਆਬਾਦੀ ਵਿੱਚ ਚੀਨ 1950 ਤੋਂ ਪਹਿਲੇ ਨੰਬਰ ਤੇ ਸੀ ਤੇ ਹੁਣ ਇਹ ਦਰਜਾ ਭਾਰਤ ਨੇ ਹਾਸਿਲ ਕਰ ਲਿਆ।
ਸੰਯੁਕਤ ਰਾਸ਼ਟਰ ਵੱਲੋਂ ਤਾਜ਼ਾ ਅੰਕੜੇ ਜਾਰੀ ਕੀਤੇ ਗਏ, ਜਿਨ੍ਹਾਂ ਮੁਤਾਬਕ ਭਾਰਤ ਇਸ ਸਾਲ ਆਬਾਦੀ ਵਿੱਚ ਚੀਨ ਨੂੰ ਪਿੱਛੇ ਛੱਡਦਿਆਂ ਦੁਨੀਆ ਵਿੱਚ ਸਭ ਤੋਂ ਵੱਧ ਆਬਾਦੀ ਵਾਲਾ ਦੇਸ਼ ਬਣ ਸਕਦਾ ਹੈ। ਸੰਯੁਕਤ ਰਾਸ਼ਟਰ ਦੇ ਅਨੁਮਾਨਾਂ ਮੁਤਾਬਕ ਇਸ ਸਾਲ ਦੀ ਮੱਧ ਤੱਕ ਭਾਰਤ ਦੀ ਆਬਾਦੀ 1.428 ਬਿਲੀਅਨ ਹੋਣ ਦੀ ਸੰਭਾਵਨਾ ਹੈ, ਜਦਕਿ ਚੀਨ ਦੀ ਆਬਾਦੀ ਉਸ ਵੇਲੇ 1.4257 ਹੋਣ ਦੀ ਪੇਸ਼ਨਗੋਈ ਕੀਤੀ ਗਈ। 1950 ਵਿੱਚ ਸੰਯੁਕਤ ਰਾਸ਼ਟਰ ਨੇ ਜਨਸੰਖਿਆ ਦਾ ਡਾਟਾ ਇਕੱਠਾ ਕਰਨਾ ਸ਼ੁਰੂ ਕੀਤਾ ਸੀ ਤੇ ਉਸ ਵੇਲੇ ਤੋਂ ਹੀ ਚੀਨ ਸਭ ਤੋਂ ਵੱਧ ਆਬਾਦੀ ਵਾਲਾ ਦੇਸ਼ ਰਿਹਾ। ਚੀਨ ਅਤੇ ਭਾਰਤ ਦੋਵਾਂ ਦੀ ਆਬਾਦੀ 1.4 ਬਿਲੀਅਨ ਜਾਣੀ ਕਿ 140 ਕਰੋੜ ਤੋਂ ਵੱਧ ਹੈ ਅਤੇ ਦੋਵਾਂ ਦੀ ਜੇ ਆਬਾਦੀ ਨੂੰ ਮਿਲਾਈਏ ਤਾਂ ਇਹ ਦੁਨੀਆ ਦੀ 8 ਬਿਲੀਅਨ ਆਬਾਦੀ ਦਾ 1/3 ਤੋਂ ਵੱਧ ਹਿੱਸਾ ਬਣਦੀ ਹੈ। ਇਸ ਦਹਾਕੇ ਦੇ ਅੰਤ ਤੱਕ ਭਾਰਤ ਦੇ ਸਭ ਤੋਂ ਵੱਧ ਆਬਾਦੀ ਵਾਲਾ ਦੇਸ਼ ਹੋਣ ਦੀ ਉਮੀਦ ਨਹੀਂ ਸੀ, ਪਰ ਚੀਨ ਦੀ ਜਨਮ ਦਰ ਵਿੱਚ ਗਿਰਾਵਟ ਕਾਰਨ ਇਹ ਟਾਈਮਿੰਗ ਤੇਜ਼ ਹੋ ਗਈ। ਭਾਵੇਂ ਚੀਨ ਸਰਕਾਰ 7 ਸਾਲ ਪਹਿਲਾਂ ਆਪਣੇ ਇੱਕ ਬੱਚਾ ਨੀਤੀ ਤੋਂ ਪਿੱਛੇ ਹਟ ਗਈ ਸੀ, ਪਰ ਚੀਨ ਦੀ ਆਬਾਦੀ ਦੀ ਉਮਰ ਵਧ ਰਹੀ ਹੈ ਤੇ ਆਬਾਦੀ ਵਿਕਾਸ ਦਰ ਵਿੱਚ ਖੜੋਤ ਆ ਗਈ। ਇਸ ਦੇ ਉਲਟ ਭਾਰਤ ਵਿੱਚ ਨੌਜਵਾਨ ਆਬਾਦੀ ਵਧੇਰੇ ਹੈ, ਉੱਚੀ ਜਨਮ ਦਰ ਹੈ ਤੇ ਪਿਛਲੇ 3 ਦਹਾਕਿਆਂ ਵਿੱਚ ਬਾਲ ਮੌਤ ਦਰ ਵਿੱਚ ਕਮੀ ਆਈ ਹੈ। ਭਾਰਤ ਦੇ ਨਿਰੰਤਰ ਵਿਕਾਸ ਤੇ ਸਮਾਜਿਕ ਅਤੇ ਆਰਥਿਕ ਨਤੀਜੇ ਹੋਣ ਦੀ ਸੰਭਾਵਨਾ ਹੈ। ਸੰਯੁਕਤ ਰਾਸ਼ਟਰ ਦੇ ਮੁਤਾਬਕ ਸਭ ਤੋਂ ਵੱਧ ਨੌਜਵਾਨ ਭਾਰਤ ਵਿੱਚ ਹਨ, ਜਿਸ ਵਿੱਚ 15 ਤੋਂ 24 ਸਾਲ ਦੀ ਉਮਰ ਦੇ ਹੀ 254 ਮਿਲੀਅਨ ਲੋਕ ਨੇ। ਐਕਸਪਰਟਸ ਦਾ ਕਹਿਣਾ ਹੈ ਕਿ ਨੌਜਵਾਨਾਂ ਦੀ ਏਡੀ ਵੱਡੀ ਗਿਣਤੀ ਦਾ ਮਤਲਬ ਇੱਕ ਵਿਸਤ੍ਰਿਤ ਲੇਬਰ ਫੋਰਸ ਹੋ ਸਕਦਾ ਹੈ, ਜੋ ਆਉਣ ਵਾਲੇ ਦਹਾਕਿਆਂ ਵਿੱਚ ਦੇਸ਼ ਦੀ ਉੱਨਤੀ ਨੂੰ ਵਧਾਉਣ ਵਿੱਚ ਮਦਦ ਕਰ ਸਕਦੀ ਹੈ। ਪਰ ਨਾਲ ਹੀ ਉਹਨਾਂ ਨੇ ਚੇਤਾਵਨੀ ਦਿੱਤੀ ਕਿ ਉਚਿਤ ਰੋਜ਼ਗਾਰ ਦੀ ਅਣਹੋਂਦ ਇਸ ਜਨਸੰਖਿਆ ਵਰਦਾਨ ਨੂੰ ਇੱਕ ਬੋਝ ਵਿੱਚ ਤਬਦੀਲ ਕਰ ਸਕਦੀ ਹੈ। ਕੈਨੇਡਾ ਦੇ ਅਲੱਗ-ਅਲੱਗ ਹਿੱਸਿਆਂ ਦੇ ਵਿੱਚ ਵਿਸਾਖੀ ਮੌਕੇ ਸਿੱਖ ਪਰੇਡ ਦਾ ਆਯੋਜਨ ਕੀਤਾ ਗਿਆ, ਜਿੱਥੇ ਸੰਗਤਾਂ ਹੁਮ-ਹੁਮਾ ਕੇ ਪਹੁੰਚੀਆਂ ਨੇ। ਅਜਿਹੀ ਜਾਣਕਾਰੀ ਇੱਕ ਗੁਰੂ ਘਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਦੀਵਾਨ ਸਜਾਏ ਗਏ ਤੇ ਬਾਅਦ ਵਿੱਚ ਸਿੱਖ ਪਰੇਡ ਕੱਢੀ ਗਈ। ਨਗਰ ਕੀਰਤਨ ਦੇ ਵਿੱਚ ਦੂਰੋਂ ਸੰਗਤਾਂ ਨੇ ਹਿੱਸਾ ਲਿਆ। ਨਿਸ਼ਕਾਮ ਸੇਵਾ ਗੁਰਦੁਆਰੇ ਵਿੱਚ ਸਿੱਖ ਪਰੇਡ ਦਾ ਆਯੋਜਨ ਕੀਤਾ ਗਿਆ, ਜਿੱਥੇ ਸੰਗਤਾਂ ਹੁਮ-ਹੁਮਾ ਕੇ ਪਹੁੰਚੀਆਂ। ਸਭ ਤੋਂ ਪਹਿਲਾਂ ਨਿਸ਼ਕਾਮ ਸੇਵਾ ਗੁਰੂ ਘਰ ਦੇ ਵਿੱਚ ਵਿਸਾਖੀ ਦਾ ਤਿਉਹਾਰ ਮਨਾਇਆ ਗਿਆ, ਜਿੱਥੇ ਦੀਵਾਨ ਸਜਾਏ ਗਏ ਤੇ ਇਸ ਤੋਂ ਬਾਅਦ ਨਗਰ ਕੀਰਤਨ ਵੀ ਕੱਢਿਆ ਗਿਆ। ਸੰਗਤਾਂ ਵੱਲੋਂ ਦੂਰੋਂ ਇੱਥੇ ਹਿੱਸਾ ਲਿਆ ਗਿਆ, ਜੋ ਕਿ ਇਸ ਨਗਰ ਕੀਰਤਨ ਦਾ ਹਿੱਸਾ ਬਣੀਆਂ ਤੇ ਉਹਨਾਂ ਵੱਲੋਂ ਸੇਵਾ ਕੀਤੀ ਗਈ। ਸਭ ਨੂੰ ਵਿਸਾਖੀ ਦੀਆਂ ਵਧਾਈਆਂ and best wishes and good luck to everybody. Be happy, be good to each other. ਏਦਾਂ ਹੀ ਖੁਸ਼ੀਆਂ ਭਰੀ ਆਵੇ ਤੇ ਸਭ ਨੂੰ ਵਿਸਾਖੀ ਦੀਆਂ ਬਹੁਤ ਵਧਾਈਆਂ। ਵਿਸਾਖੀ ਸਾਡਾ ਖਾਲਸਾ ਦਿਵਸ ਦੇ ਜਨਮ ਦਾ ਹੈਗਾ, ਸਾਨੂੰ ਬੜੀ ਖੁਸ਼ੀ ਹੁੰਦੀ ਔਰ so everyone is enjoying ਔਰ ਸਾਡੇ ਗੁਰੂ ਗੋਬਿੰਦ ਸਿੰਘ ਜੀ ਦੇ 10ਵੇਂ ਪਾਤਸ਼ਾਹੀ ਨੇ ਖਾਲਸਾ ਪੰਥ ਸਜਾਇਆ ਸੀ ਤੇ ਉਹਦੀ ਯਾਦ ਵਿੱਚ ਅਸੀਂ ਸਭ ਮਿਲ ਕੇ ਸੈਲੀਬ੍ਰੇਟ ਕਰਨੇ। 1 ਲੱਖ ਤੋਂ ਵੱਧ ਕਰਮਚਾਰੀ ਹੜਤਾਲ ਤੇ ਗਏ, ਜਿਸ ਤੋਂ ਬਾਅਦ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦਾ ਵੀ ਇਸ ਨੂੰ ਲੈ ਕੇ ਬਿਆਨ ਸਾਹਮਣੇ ਆਇਆ। ਯੂਨੀਅਨ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਸਰਕਾਰ ਦੇ ਨਾਲ ਇਸ ਮੁੱਦੇ ਦੇ ਉੱਪਰ ਗੱਲਬਾਤ ਕੀਤੀ ਜਾ ਰਹੀ ਹੈ। ਮੰਗਾਂ ਦਾ ਵੀ ਜ਼ਿਕਰ ਉਹਨਾਂ ਵੱਲੋਂ ਕੀਤਾ ਗਿਆ ਤੇ ਪ੍ਰਧਾਨ ਮੰਤਰੀ ਕੀ ਕਹਿੰਦੇ ਨੇ ਤੁਹਾਨੂੰ ਦੱਸਾਂਗੇ ਇਸ ਖਬਰ ਵਿੱਚ। 1 ਲੱਖ ਤੋਂ ਵੱਧ ਕਰਮਚਾਰੀ ਹੜਤਾਲ ਤੇ ਗਏ ਨੇ, ਜਿਸ ਤੋਂ ਬਾਅਦ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦਾ ਵੀ ਇਸ ਬਾਰੇ ਬਿਆਨ ਸਾਹਮਣੇ ਆਇਆ। ਪ੍ਰਧਾਨ ਮੰਤਰੀ ਵੱਲੋਂ ਆਪਣੇ ਵਿਚਾਰ ਪਾਰਲੀਮੈਂਟ ਹਿੱਲ ਦੇ ਬਾਹਰ ਸਾਂਝੇ ਕੀਤੇ ਗਏ, ਜਿੱਥੇ ਉਹਨਾਂ ਨੇ ਵੀਕਲੀ ਮੀਟਿੰਗ ਦੇ ਵਿੱਚ ਸ਼ਿਰਕਤ ਕੀਤੀ ਸੀ। ਕੀ ਕਹਿਣਾ ਪ੍ਰਧਾਨ ਮੰਤਰੀ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ। Obviously, Canadians have a right and deserve to get the services that they need from the federal government. That's why we need both management and Labor to get back to the bargaining table as soon as possible and continue to make progress. They have not been
right now they need to get. Well, we are not negotiating in public right now. The negotiations happen at the negotiating table, but the reality is Canadians have every right and expectation to see the services that they expect delivered. We understand it's really important to respect labor rights, and there's a labor disruption right now. It's the first day. Let's make sure that while this is going on, we are at the negotiating table. That's where we expect both managers and unions to sit down and keep the hard work for them. 1 ਲੱਖ ਤੋਂ ਵੱਧ ਅਧਿਕਾਰੀ ਇਸ ਸਮੇਂ ਹੜਤਾਲ ਦੇ ਉੱਪਰ ਨੇ। ਕੰਮਕਾਜ ਦੇ ਉੱਪਰ ਇਸ ਦਾ ਸਿੱਧੇ ਤੌਰ ਦੇ ਉੱਪਰ ਅਸਰ ਪੈਂਦਾ ਹੋਇਆ ਦਿਖਾਈ ਦੇ ਰਿਹਾ ਹੈ ਤੇ ਨਾਲ ਹੀ ਫੈਡਰਲ ਅਧਿਕਾਰੀਆਂ ਨੇ ਵੀ ਇਸ ਬਾਰੇ ਆਪਣਾ ਪੱਖ ਰੱਖਿਆ। ਕੀ ਕਹਿਣਾ ਹੈ ਉਹਨਾਂ ਦਾ ਤੁਹਾਨੂੰ ਦੱਸਾਂਗੇ ਇਸ ਖਬਰ ਵਿੱਚ। ਪਬਲਿਕ ਸਰਵਿਸ ਸਟ੍ਰਾਈਕ ਦੇ ਬਾਰੇ ਫੈਡਰਲ ਮਿਨਿਸਟਰਸ ਵੱਲੋਂ ਖਾਸ ਜਾਣਕਾਰੀ ਸਾਂਝੀ ਕੀਤੀ ਗਈ। ਇਸ ਬਾਰੇ ਪ੍ਰੈਸ ਕਾਨਫਰੰਸ ਦੇ ਵਿੱਚ ਉਹ ਬੋਲਦੇ ਹੋਏ ਦਿਖਾਈ ਦਿੱਤੇ। ਦੱਸ ਦਈਏ ਕਿ ਮੌਜੂਦਾ ਸਮੇਂ 1,55,000 ਦੇ ਕਰੀਬ ਫੈਡਰਲ ਕਰਮਚਾਰੀਆਂ ਨੇ ਹੜਤਾਲ ਦਾ ਐਲਾਨ ਕੀਤਾ, ਜਿਸ ਬਾਰੇ ਐਸੋਸੀਏਸ਼ਨ ਨੇ ਪਹਿਲਾਂ ਹੀ ਜਾਣਕਾਰੀ ਸਾਂਝੀ ਕਰ ਦਿੱਤੀ ਸੀ। ਹੁਣ ਫੈਡਰਲ ਮੰਤਰੀਆਂ ਦਾ ਇਸ ਬਾਰੇ ਕੀ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ। Through mediation, and most importantly, we have put a fair, competitive wage offer on the table. We recognize and respect employees' rights to strike, but when a good offer is on the table and there is a genuine commitment to compromise, the focus should be on negotiation. The government has been waiting for almost a year for PSAC to come back to the table since our first offer so we can negotiate all federal public servants across the country who work hard every day. Your work is valued by Canadians and by us. We will continue to work with the PSAC to reach agreements that are fair and competitive, but we cannot do that unless the union is prepared to compromise. We cannot write a blank check. To Canadians, we know that our strike poses unneeded challenges. We are committed to ensuring that essential services continue to be delivered. That said, after the union's announcements, many of the PSAC's members are away from their job on strike. It is not business as usual. The public can go to canada.ca/labor disruptions to find out more about potential impacts on their services. And I want to say it again. We have made and continue to make every effort to reach a deal as soon as possible. We call on the PSAC to work with us to reach an agreement as quickly as possible. Public servants deserve no less. Canadians deserve no less. ਅਲਬਰਟਾ ਦੇ ਮੰਤਰੀ ਦੀ ਖਾਸ ਜਾਣਕਾਰੀ ਸਾਹਮਣੇ ਆਈ, ਜਿੱਥੇ ਉਹਨਾਂ ਵੱਲੋਂ ਦੱਸਿਆ ਗਿਆ ਕਿ ਉਹਨਾਂ ਦੇ ਇਸ ਐਲਾਨ ਦੇ ਨਾਲ ਕਿਹਨਾਂ ਨੂੰ ਫਾਇਦਾ ਹੋਣ ਵਾਲਾ ਹੈ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਅਲਬਰਟਾ ਦੇ ਮੰਤਰੀ ਵੱਲੋਂ ਕੀ ਕਿਹਾ ਗਿਆ, ਤੁਹਾਨੂੰ ਇਸ ਖਬਰ ਵਿੱਚ ਦੱਸਾਂਗੇ। ਅਲਬਰਟਾ ਇਨਵਾਇਰਨਮੈਂਟ ਮਿਨਿਸਟਰ ਵੱਲੋਂ ਖਾਸ ਐਲਾਨ ਕੀਤਾ ਗਿਆ, ਜੋ ਕਿ ਐਮਿਸ਼ਨਸ ਦੇ ਨਾਲ ਜੁੜਿਆ ਹੋਇਆ ਸੀ। ਉਹਨਾਂ ਵੱਲੋਂ ਐਮਿਸ਼ਨਸ ਰਿਡਕਸ਼ਨ ਯੋਜਨਾ ਸਾਂਝੀ ਕੀਤੀ ਗਈ, ਜਿਸ ਬਾਰੇ ਉਹਨਾਂ ਨੇ ਕੈਲਗਰੀ ਦੇ ਵਿੱਚ ਨਿਊਜ਼ ਕਾਨਫਰੰਸ ਦੌਰਾਨ ਗੱਲ ਕੀਤੀ ਹੈ। ਕੀ ਕਹਿਣਾ ਹੈ ਸੂਬੇ ਦਾ ਤੇ ਹੁਣ ਉਹਨਾਂ ਵੱਲੋਂ ਕੀ ਯੋਜਨਾ ਬਣਾਈ ਜਾ ਰਹੀ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ। This enables emissions reductions and capitalizes on economic opportunities such as hydrogen, opportunities such as the net zero petrochemical complex, opportunities such as bioenergy, carbon capture, utilization and storage, and bitumen beyond combustion. With the release and implementation of this new plan, I'm here to announce today, Alberta will continue to have a robust climate and energy framework in place. And Alberta will continue to achieve real and timely emissions reductions with a strong focus on innovative technology that benefits Alberta and other jurisdictions all over the world for years to come. We have invested billions of dollars from the Technology, Innovation and Emissions Reduction Fund, our TIER fund, into programs and projects that drive emissions reduction and support resilience through research and technology. This includes supporting partners like Emissions Reduction Alberta, which invests TIER funds for pioneering projects and clean technology solutions for industry to accelerate innovation, stay competitive, and stimulate economic growth. Programs through Emissions Reduction Alberta benefit industries of all sizes across all sectors, targeting innovation in the oil sands, electricity, heavy industry, waste and the circular economy, food, farming, forestry, carbon capture, utilization and storage.
Alberta, in particular, is recognized as a leader in CCUS, carbon capture. We've committed already more than $1.8 billion to CCUS projects to date. We're building upon this investment with more than 25 CCUS hubs that were awarded in 2022. ਜੱਜਾਂ ਬਾਰੇ ਜਾਣਕਾਰੀ ਸਾਹਮਣੇ ਆਈ ਹੈ, ਜਿੱਥੇ ਮੰਤਰੀ ਵੱਲੋਂ ਇਸ ਬਾਰੇ ਦੱਸਿਆ ਗਿਆ। ਜੱਜਾਂ ਵਾਸਤੇ ਕੀ ਐਲਾਨ ਹੋਇਆ, ਨਿਊਜ਼ ਕਾਨਫਰੰਸ ਦੇ ਵਿੱਚ ਉਹਨਾਂ ਵੱਲੋਂ ਜਾਣਕਾਰੀ ਦਿੱਤੀ ਗਈ। ਜੱਜਾਂ ਲਈ ਡੋਮੈਸਟਿਕ ਵਾਇਲੈਂਸ ਐਜੂਕੇਸ਼ਨ ਨੂੰ ਅੱਗੇ ਵਧਾਇਆ ਜਾ ਰਿਹਾ, ਜਿਸ ਬਾਰੇ ਪਾਰਲੀਮੈਂਟੇਰੀਅਨਸ ਨੇ ਜਾਣਕਾਰੀ ਸਾਂਝੀ ਕੀਤੀ ਹੈ। ਮੈਂਬਰ ਪਾਰਲੀਮੈਂਟ ਅੰਜੂ ਢਿੱਲੋਂ ਅਤੇ ਹੋਰ ਵੀ ਕਈ ਤਮਾਮ ਮੈਂਬਰ ਪਾਰਲੀਮੈਂਟ ਇਸ ਬਾਰੇ ਗੱਲ ਕਰਦੇ ਹੋਏ ਦਿਖਾਈ ਦਿੱਤੇ, ਜਿੱਥੇ ਉਹਨਾਂ ਨੇ ਪੱਤਰਕਾਰਾਂ ਦੇ ਨਾਲ ਇਸ ਸੰਬੰਧੀ ਜਾਣਕਾਰੀ ਸਾਂਝੀ ਕੀਤੀ ਹੈ। There's an expression from Sanhedrin that says to save one life is as if to save a world. And today, with the passing of C2, or last night, with the passing of C233, we're beginning the process of restoring worlds, protecting children, mothers, and families. C233 in its formation, which includes the option to contemplate electronic monitoring for abusers while they are going through the process of being evaluated by the court system, and the compilation of that with education for judges on coercive control, creates a comprehensive toolbox of understanding the pathology and the tragedy that comes from intimate partner violence and coercive control, and how at the critical moment when a woman or family member chooses to seek protection for themselves and their children is the most dangerous moment. That is why balancing the two aspects of this bill, both electronic monitoring and the training on coercive control and its dangers, is so important. We want to make sure that CARE's legacy is one that will protect more children in the future. And I want to thank my colleagues Pam Demoff. I want to thank MP Andrew Dillon, who created space for the communities across this country, for women and children and the stakeholder organizations to come together to make this shift, to make this change, because it has mattered to so many mothers, to so many families, to so many children, to so many advocates for the protection of families in the system. There is more work to do. We know that, but we know that collectively we have started the conversation that will not stop. Thank you to all who have been here today. And ਪ੍ਰਵਾਸੀਆਂ ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆਈ, ਜਿੱਥੇ ਸਮੁੰਦਰ ਦੇ ਵਿੱਚ ਹੀ ਮਨੁੱਖੀ ਤਸਕਰ ਉਹਨਾਂ ਨੂੰ ਛੱਡ ਕੇ ਭੱਜ ਗਏ। ਪ੍ਰਵਾਸੀਆਂ ਵੱਲੋਂ ਹੱਡਬੀਤੀ ਦੱਸੀ ਗਈ ਤੇ ਨਾਲ ਹੀ ਇੱਕ ਆਂਕੜਾ ਜਾਰੀ ਕਰਦਿਆਂ ਦੱਸਿਆ ਗਿਆ ਕਿ ਕਿੰਨਿਆਂ ਨੂੰ ਕੈਨੇਡਾ ਵੱਲੋਂ ਪਨਾਹ ਦਿੱਤੀ ਗਈ ਹੈ। ਇੱਕ ਅਜਿਹਾ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਪ੍ਰਵਾਸੀਆਂ ਨੂੰ ਸਮੁੰਦਰ ਵਿੱਚ ਹੀ ਮਨੁੱਖੀ ਤਸਕਰ ਛੱਡ ਕੇ ਭੱਜ ਗਏ। ਇਹ ਮਨੁੱਖੀ ਤਸਕਰ ਪ੍ਰਵਾਸੀਆਂ ਨੂੰ ਕੈਨੇਡਾ ਲਿਆ ਰਹੇ ਸਨ, ਜਿਸ ਬਾਰੇ ਅਧਿਕਾਰੀਆਂ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ। ਦੱਸ ਦਈਏ ਕਿ MV ਲੇਡੀ 3 ਇਸ ਵਿੱਚ 303 ਜਾਣੇ ਸਵਾਰ ਸਨ। ਇਹਨਾਂ ਵਿੱਚੋਂ ਜ਼ਿਆਦਾਤਰ ਲੋਕ ਤਮਿਲ ਮੂਲ ਦੇ ਦੱਸੇ ਗਏ ਤੇ ਸ਼ਿਪ ਦੇ ਵਿੱਚ ਬੱਚੇ ਤੇ ਔਰਤਾਂ ਵੀ ਮੌਜੂਦ ਸਨ। ਇਸ ਸ਼ਿਪ ਦੀ ਹਾਲਤ ਸਮੁੰਦਰ ਅੰਦਰ ਯਾਤਰਾ ਕਰਨ ਦੀ ਨਹੀਂ ਸੀ, ਨਾ ਹੀ ਇਸ ਵਿੱਚ ਸੌਣ ਵਾਸਤੇ ਕੁਆਟਰ ਸਨ। 300 ਤੋਂ ਵੱਧ ਲੋਕਾਂ ਲਈ ਸਿਰਫ 2 ਵਾਸ਼ਰੂਮ ਇਸ ਸ਼ਿਪ ਵਿੱਚ ਮੌਜੂਦ ਰਹੇ। ਖਾਣ ਪੀਣ ਦੇ ਨਾਮ ਦੇ ਉੱਪਰ ਉਬਲੇ ਚੌਲ, ਜਿਨ੍ਹਾਂ ਵਿੱਚ ਕਿਰਮ ਪੈ ਰਹੇ ਸਨ, ਅਤੇ ਪੀਣ ਲਈ ਪਾਣੀ ਵੀ ਸਾਫ਼ ਨਹੀਂ ਸੀ। ਪਿਛਲੇ ਫਾਲ ਸੀਜ਼ਨ ਦੌਰਾਨ ਇਸ ਸ਼ਿਪ ਨੂੰ ਬ੍ਰਿਟਿਸ਼ ਕੋਲੰਬੀਆ ਦੀ ਤੱਟ ਤੇ ਲਿਜਾਣ ਦਾ ਵਾਅਦਾ ਕੀਤਾ ਗਿਆ, ਪਰ 30 ਦਿਨਾਂ ਵਿੱਚ ਇਹ ਸ਼ਿਪ ਸਿਰਫ 3500 ਕਿਲੋਮੀਟਰ ਦਾ ਸਫ਼ਰ ਕਰ ਪਾਇਆ, ਜੋ ਕਿ ਬ੍ਰਿਟਿਸ਼ ਕੋਲੰਬੀਆ ਤੱਕ ਦੇ ਸਫ਼ਰ ਦਾ 5ਵਾਂ ਹਿੱਸਾ ਸੀ। ਸ਼ਿਪ ਦਾ ਇੰਜਣ ਵਾਰ-ਵਾਰ ਬੰਦ ਹੋ ਰਿਹਾ ਸੀ। ਜਿਸ ਵੇਲੇ ਸ਼ਿਪ ਦੇ ਅੰਦਰ ਪਾਣੀ ਵੜਨ ਲੱਗਾ ਤਾਂ ਪੰਪ ਉਸ ਪਾਣੀ ਨੂੰ ਬਾਹਰ ਕੱਢਣ ਲਈ ਨਾਕਾਮ ਹੋ ਗਿਆ। ਇਸ ਵਿੱਚ ਜਿਹੜੇ ਮਨੁੱਖੀ ਤਸਕਰ ਸਨ, ਉਹ ਲੋਕਾਂ ਨੂੰ ਛੱਡ ਕੇ ਫਰਾਰ ਹੋ ਗਏ। ਦੱਸ ਦਈਏ ਕਿ ਇਸ ਸ਼ਿਪ ਵਿੱਚ ਸਵਾਰ ਇੱਕ ਯਾਤਰੀ ਨੇ ਹੱਡਬੀਤੀ ਦੱਸੀ ਹੈ, ਜਿੱਥੇ ਉਹਨਾਂ ਨੇ ਦੱਸਿਆ ਕਿ ਸਾਨੂੰ ਸਮੁੰਦਰ ਦੇ ਵਿਚਾਲੇ ਮਨੁੱਖੀ ਤਸਕਰ ਛੱਡ ਕੇ ਭੱਜ ਗਏ। ਉਹਨਾਂ ਦਾ ਕਹਿਣਾ ਹੈ ਕਿ ਉਹ ਕਾਫੀ ਡਰ ਗਏ, ਲੋਕ ਚੀਕ ਰਹੇ ਸਨ, ਚਿੱਲਾ ਰਹੇ ਸਨ ਤਾਂ ਕਿ ਉਹਨਾਂ ਨੂੰ ਮਦਦ ਮਿਲ ਸਕੇ। ਕੁਝ ਘੰਟਿਆਂ ਬਾਅਦ 10 ਨਵੰਬਰ 2022 ਨੂੰ ਜਾਪਾਨੀ ਕਾਰਗੋ ਸ਼ਿਪ ਨੇ ਇਹਨਾਂ ਲੋਕਾਂ ਨੂੰ ਬਚਾਇਆ। ਇਹਨਾਂ ਤਮਿਲ ਪ੍ਰਵਾਸੀਆਂ ਨੂੰ ਵੀਅਤਨਾਮ ਦੇ ਕੋਸਟ ਗਾਰਡ ਦੇ ਸ਼ਿਪ ਵਿੱਚ ਬਿਠਾਇਆ ਗਿਆ ਤੇ ਫਿਰ ਵੀਅਤਨਾਮ ਦੇ ਇੱਕ ਸ਼ਹਿਰ ਦੇ ਵਿੱਚ ਕੈਂਪ ਅੰਦਰ ਭੇਜ ਦਿੱਤਾ ਗਿਆ। ਅਗਲੇ ਕੁਝ ਮਹੀਨਿਆਂ ਦੌਰਾਨ ਅੱਧੇ ਤੋਂ ਵੱਧ ਯਾਤਰੀਆਂ ਨੇ ਜਾਂ ਤਾਂ ਆਪਣੀ ਵਾਪਸੀ ਦਾ ਆਪਸ਼ਨ ਚੁਣਿਆ ਜਾਂ ਫਿਰ ਉਹਨਾਂ ਨੂੰ ਸ਼੍ਰੀਲੰਕਾ ਡਿਪੋਰਟ ਕਰ ਦਿੱਤਾ ਗਿਆ। ਦੱਸ ਦਈਏ
ਕਿ ਜਾਣਕਾਰੀ ਮੁਤਾਬਕ 550 ਵਿੱਚੋਂ 378 ਲੋਕਾਂ ਨੂੰ ਕੈਨੇਡਾ ਨੇ ਰਿਫਿਊਜੀਆਂ ਦੇ ਤੌਰ ਤੇ ਉੱਪਰ ਸਵੀਕਾਰ ਕਰ ਲਿਆ। ਅਮਰੀਕਾ ਦੇ ਰਾਸ਼ਟਰਪਤੀ ਜੋ ਬਾਈਡਨ ਵੱਲੋਂ ਖਾਸ ਐਲਾਨ ਕੀਤਾ ਗਿਆ ਜੋ ਕਿ ਆਰਥਿਕਤਾ ਦੇ ਨਾਲ ਜੁੜਿਆ ਹੋਇਆ ਸੀ। ਉਹਨਾਂ ਵੱਲੋਂ ਦੱਸਿਆ ਗਿਆ ਕਿ ਆਰਥਿਕਤਾ ਦੇ ਵਿੱਚ ਸੁਧਾਰ ਕਿਵੇਂ ਲਿਆਂਦਾ ਜਾਵੇਗਾ। ਇਸ ਮੌਕੇ ਰਾਸ਼ਟਰਪਤੀ ਨੇ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ। ਆਰਥਿਕਤਾ ਦੇ ਵਿੱਚ ਸੁਧਾਰ ਕਿਵੇਂ ਆਵੇਗਾ, ਇਸ ਬਾਰੇ ਅਮਰੀਕਾ ਦੇ ਰਾਸ਼ਟਰਪਤੀ ਜੋ ਬਾਈਡਨ ਨੇ ਗੱਲ ਕੀਤੀ ਹੈ। ਰਾਸ਼ਟਰਪਤੀ ਬਾਈਡਨ ਨੇ ਇਸ ਸੰਬੰਧੀ ਆਪਣੀ ਯੋਜਨਾ ਸਾਂਝੀ ਕੀਤੀ, ਜਿੱਥੇ ਦੱਸਿਆ ਗਿਆ ਕਿ ਹੁਣ ਆਰਥਿਕਤਾ ਦੇ ਵਿੱਚ ਸੁਧਾਰ ਕਿਵੇਂ ਲਿਆਂਦਾ ਜਾਵੇਗਾ। A lot of you know, maybe you come from neighborhoods and small towns, or like Scranton, Pennsylvania, where I came from, or Claymont, Delaware, where I came from, where there used to be a lot of pride because we had business, we had factories that were working, operating. In Scranton and Claymont, there were 4,500 steelworkers. There's none today. And not only do you lose the jobs, you lose a sense of pride, you lose a sense of who you are. You begin to wonder, does anybody see me? I mean it sincerely. Those of you from the Midwest, travel through the Midwest. The towns where they had a factory employing 600-800 people. You lose it and you lose everything. And a lot of people get this, how many of your friends you know of around the country who've had this conversation? Their son or daughter finishes their education in high school and comes to mom and dad and says, Mom, I can't stay. There's no work. I got to move. I got to leave. Why these jobs go overseas? Because with cheap labor, rather than making the product here in America, we made it overseas, leading to wider economic inequity, and along the way losing something else, as I said, pride. Literally pride. It matters. My dad never went to college. My dad was a decent, honorable man, busted his neck. But here's my dad. He would talk about, everybody deserves to be treated with dignity, with recognizing their self-worth. And I mean it sincerely. It's not a joke. This is something I feel in my gut, not just my heart. You know, how many of you know what it's like growing up in a community where that factory does shut down, where the community gets hollowed out? It gets hollowed out, literally. Folks, trickle-down economics doesn't work. And together we've been doing everything we can to turn things around. And with your help, one of the first things we did was pass the American Rescue Plan with not one of the other team voting for it. ਇਸ ਦੇ ਨਾਲ ਹੀ ਜਾਂਦੇ ਇੱਕ ਵਾਰ ਫਿਰ ਤੋਂ ਨਜ਼ਰ ਮਾਰਦੇ ਹਾਂ ਹੈਡਲਾਈਨਸ ਤੇ। ਬਰੈਂਪਟਨ ਦੀ ਸਟਰੀਟ ਦਾ ਨਾਮ ਹੋਵੇਗਾ ਸਿੱਧੂ ਮੂਸੇਵਾਲਾ। ਸਿੱਧੂ ਮੂਸੇਵਾਲਾ ਨੂੰ ਮਿਲਿਆ ਵੱਡਾ ਸਨਮਾਨ। 1 ਲੱਖ ਤੋਂ ਵੱਧ ਕਰਮਚਾਰੀ ਹੜਤਾਲ ਤੇ, ਯੂਨੀਅਨ ਨੇ ਰੱਖਿਆ ਆਪਣਾ ਪੱਖ। ਆਬਾਦੀ ਦੇ ਮਾਮਲੇ ਵਿੱਚ ਭਾਰਤ ਬਣਿਆ ਨੰਬਰ 1। ਭਾਰਤ ਨੇ ਆਬਾਦੀ ਦੇ ਮਾਮਲੇ ਵਿੱਚ ਚੀਨ ਨੂੰ ਛੱਡਿਆ ਪਿੱਛੇ। 1 ਲੱਖ ਤੋਂ ਵੱਧ ਕਰਮਚਾਰੀਆਂ ਦੀ ਹੜਤਾਲ ਤੇ ਟਰੂਡੋ ਦਾ ਬਿਆਨ। ਪਾਰਲੀਮੈਂਟ ਦੇ ਬਾਹਰ ਕੀਤੀ ਪੱਤਰਕਾਰਾਂ ਦੇ ਨਾਲ ਗੱਲਬਾਤ। ਖਬਰਾਂ ਦੇ ਇਸ ਬੁਲੇਟਿਨ ਵਿੱਚ ਇੰਨਾ ਹੀ। ਫਿਲਹਾਲ ਮੈਨੂੰ ਇੰਦਰਪ੍ਰੀਤ ਕੌਰ ਸੰਘੇੜਾ ਨੂੰ ਦਿਓ ਇਜਾਜ਼ਤ ਤੇ ਤੁਸੀਂ ਦੇਖਦੇ ਰਹੋ TV ਪੰਜਾਬ।